नमस्कार, आप देख रहे हैं फास्ट न्यूज इंडिया। हमारे साथ जुड़े रहने के लिए हमारे यूट्यूब चैनल को सब्सक्राइब करें और फेसबुक पेज को। पार्क से निकल रहा था तो एक कुत्ते ने मुझे काट लिया गाड़ी से। कौन सी पार्क में? सामने वाले गांधी ग्राउंड। गांधी ग्राउंड में बहुत सारे पार्क मिल गए थे। अभी कोई दवाई दारू मिली है कुछ? इंजेक्शन लगाया। भाई जी, हम रजत कॉलोनी के हैं, धारीवाल के 10 नंबर वार्ड के। गांधी ग्राउंड से गुजर रहे थे, वहाँ पर सामने कुत्ता था, देखे ने हमने पीछे से आके काट लिया। हमारा बच्चे का बुरे हाल हो गया, चक्कर आ रहा है, इसको घबराहट आ रहा है। गरीब आदमी हमारे बहुत जी, कुत्ते का आपने ऐसा काम करो कि पकड़ के ले जाओ। हमारा बच्चे लोग उनका बहुत दुखी हो गया है कुत्ते से। हमारे बच्चे को कोई इलाज कराओ, कहाँ से करेंगे हम गरीब आदमी, जब काट लिया तो कुत्ते ने। और हमारे बच्चे को इलाज करके दो, ठीक करके। भाई जी, हम गरीब आदमी पहले से कमाते खाते हैं, इस तरह गुजार करते हैं। हमारे साथ आए थे भाई जी गांधी ग्राउंड में, मेरे साथ ही आया। पीछे कार में कुत्ते का पड़ा हुआ, मैं देखे नहीं, उसको आगे बढ़ा या पीछे था, उसको काट लिया पड़ा। हम जब देखे भाग करा तो भागा फिर कुत्ते ने। देखो कितना बुरे हाल से मेरे बच्चे को काट लिया है। ਮੈਂ ਬਖਵੰਤ ਸਿੰਘ ਨਾਗੀ, ਵਾਈਸ ਪ੍ਰੈਜ਼ੀਡੈਂਟ ਗੁਰੂ ਨਾਨਕ ਗਰਲ ਸੀਨੀਅਰ ਸੈਕੰਡਰੀ ਸਕੂਲ। ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਵੇਰੇ। ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ, ਅਸੀਂ ਸਾਰੇ 5-6 ਜਣੇ ਆਉਂਦੇ ਹਾਂ ਇੱਧਰ। ਇਹ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਅਤੇ ਸਾਨੂੰ ਵੀ ਇੱਥੇ ਆਉਣ ਲੱਗਿਆ। ਉਹ ਇੱਕ ਕੁੱਤੇ ਅਵਾਰਾ ਫਿਰਦੇ ਨੇ ਅਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ। ਅਤੇ ਅਸੀਂ ਬੜੀ ਵਾਰੀ ਇੱਥੇ ਬਰਬਲੀ ਕਹਿ ਕੇ ਵੇਖਿਆ। ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਲੈ ਕੇ ਦਿੱਤਾ ਵਾ। RSS ਵਾਲਿਆਂ ਦਾ ਕੱਲ੍ਹ ਵੀ ਮੈਨੂੰ ਫੋਨ ਆਇਆ ਸੋਨੂ ਚੋਪੜੀ ਦਾ, ਵੀ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ, ਅਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ। ਅਤੇ ਅਸੀਂ ਕਮੇਟੀ ਘਰ ਅੱਗੇ ਇਹੀ ਬੇਨਤੀ ਕਰਦੇ ਹਾਂ ਅਤੇ ਫਿਰ ਉਹਨਾਂ ਨੂੰ ਡਟ ਕੇ ਕਹਿੰਦੇ, ਸਾਰੇ ਸ਼ਹਿਰ ਨਿਵਾਸੀ ਜਿਹੜੇ ਆ, ਮਹੱਲਾ ਨਿਵਾਸੀ, ਵੀ ਸਾਡੇ ਸ਼ਹਿਰ 'ਚ ਨਹੀਂ, ਇਸ ਗਾਂਧੀ ਗਰਾਊਂਡ 'ਚ ਨਹੀਂ, ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ, ਚਾਰ ਚਮਰੇ ਗੰਦ ਪਾਇਆ ਹੋਇਆ ਵਾ। ਅਤੇ ਇੱਥੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਤਾਂ ਲਾਗੇ ਸਰਕਾਰੀ ਸਕੂਲ ਹੈ, ਉੱਥੇ ਬੱਚੇ ਆਉਂਦੇ ਹਨ, ਇੱਕ ਮੌਨੀ ਮੰਦਰ ਮੰਦਰ ਹੈ ਵੀ ਜਿੱਥੇ ਸਾਰੀ ਦੁਨੀਆ ਜਿਹੜੀ ਆ, ਸਾਰੇ ਸਾਡਾ ਮਹੱਲਾ ਇੱਥੇ ਮੱਥਾ ਟੇਕਣ ਆਉਂਦਾ ਵਾ, ਸਕੂਲੇ ਬੱਚੇ ਪੜ੍ਹਨ ਆਉਂਦੇ ਨੇ। ਅਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤਾਂ ਪੈ ਜਾਂਦੀ ਹੈ, ਇੱਕ ਕੁੱਤੀ ਪੈਂਦੀ ਆ ਅਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤਾਂ ਪੈ ਜਾਂਦੇ ਨੇ। ਅਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਅਤੇ ਅਸੀਂ ਫਿਰ ਹੁਣ ਬੈਠੇ, ਫਿਰ ਅਸੀਂ ਸ਼ਹਿਰ ਨਿਵਾਸੀ ਫਿਰ ਅਪੀਲ ਕਰਨੇ ਆ ਵੀ ਇਹਦਾ ਇਹਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ। ਆ ਹੁਣੇ ਫਿਰ ਮੈਂ ਇੱਥੇ ਆਇਆ ਅਤੇ ਮੇਰੇ ਕੋਲ ਇੱਕ ਬੱਚਾ ਲੰਘਿਆ, ਜੇ ਝੁੱਗੀ ਝੋਂਪੜੀ ਵਾਲਾ, ਉਹ ਗਾਂਧੀ ਗਰਾਊਂਡ 'ਚ ਲੰਘਣ ਡਿਆ, ਉਹਦਾ ਵੀ ਲੱਤ ਪਾੜ ਕੱਢੀ ਆ ਉਹਦੀ, ਉਹਦਾ ਵੀ ਉੱਥੇ ਲਿਆ ਕੇ ਮੁੜ ਕੇ ਬਿੱਟੂ ਪ੍ਰਧਾਨ ਹੋਣਾ ਵਿਚਾਰਿਆਂ ਨੇ ਆਪ ਇਲਾਜ ਕੀਤਾ ਵਾ, ਆਪ ਉਹਦਾ ਟੀਕਾ ਲਾ ਕੇ ਤੁਹਾਨੂੰ ਦਵਾਈ ਮਤਲਬ ਲਪੱਟੀ ਦੇ ਕੇ ਤੁਹਾਨੂੰ ਘਰ ਧੋ ਰਿਹਾ ਵਾ। ਅਸੀਂ ਵੇਖੋ ਕਿਹੜਾ ਸਟੈਪ ਤੇ ਹੁਣ ਇਹਨਾਂ ਦੇ ਬਰਖਲਾਫ਼, ਇਹੋ ਹੀ ਆ ਨਾ ਵੀ ਜਾ ਕੇ ਮੁਜ਼ਾਹਰਾ, ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਦੇ ਲਾ ਕੇ ਮੁਜ਼ਾਹਰਾ ਕਰੀਏ ਜਾ ਕੇ।
ਤੇ ਤਾਂ ਹੀ ਜਾਮ ਲੱਗਾ ਜਾ ਕੇ ਕੁਛ ਲੱਗਾ ਜੇ ਇਸ ਤਰ੍ਹਾਂ ਦੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਢਦੇ ਰਹਿਣ ਕਈ ਪਰਸੋਂ ਚੋਰ ਦੇ ਇੱਕ ਸਕੂਲ ਦੇ ਬੱਚੇ ਨੂੰ ਕੱਟਿਆ ਉਹਦੀ ਮਾਂ ਰੋਣ ਡਈ ਸੀ ਵੀ ਮੇਰੇ ਕੋਲ ਪੈਸੇ ਲਾਜ ਜੋ ਕੇ ਪੈਸੇ ਹੈ ਨਹੀਂ ਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਹਾਂ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜ਼ਾਹਰਾ ਕਰ ਲਈ ਕੁਝ ਕਰ ਲਈ ਤੇ ਇਸ ਦਾ ਜਿਹੜਾ ਵਾ ਪੱਕਾ ਇਲਾਜ ਜਿਹੜਾ ਵਾ ਉਹ ਕੀਤਾ ਜਾਵੇ। ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਮਹੱਲੇ ਨੇ ਸਾਡੀਆਂ ਬੀਬੀਆਂ ਜਿਹੜੀਆਂ ਘਰ ਨਿਕਲਦੀਆਂ ਨੇਗੀਆਂ ਮੰਦਰ ਨੂੰ ਜਾਣ ਲੱਗਿਆ ਰਾਹ 'ਚ ਜਿਹੜਾ ਕੋਈ ਜਾਂਦਾ ਤੇ ਰਾਹ 'ਚ ਛੋਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹ ਗਿਰ ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਸਕੂਲੇ ਵਾੜ ਕੇ ਆਉਂਦੇ ਨੇ। ਇਸ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਹਾਂ ਜੀ ਉਹਨਾਂ ਨੇ ਬੇਨਤੀ ਕੀਤੀ ਹੈ ਨਾ ਮੈਨੂੰ ਉਹਦੇ ਬਾਰੇ ਸਾਰੇ ਸ਼ਹਿਰ ਆਏ ਹੋਏ ਨੇ ਵੀ ਇਕੱਠਾ ਹੋ ਕੇ ਤੇ ਮੁੜ ਕੇ ਫਿਰ ਬਾਜ਼ਾਰਾ ਹੀ ਕੀਤਾ ਜਾਏ ਕੋਈ ਜਾਮ ਲਾਇਆ ਜਾਊਗਾ ਕੁਛ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਤੇ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ਼ ਉੱਥੇ ਜਿਹੜੀ ਕੁੱਤੀ ਆ ਰੋਜ਼ ਕਿਸੇ ਨੂੰ ਕੱਟਣ ਡਈ ਆ ਅੱਜ ਸਵੇਰੇ ਵੀ ਕੱਟਿਆ ਹੁਣ ਫੇਰ ਕੱਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨੇ ਸਕੂਲ ਦੇ ਸਟਾਫ ਨੂੰ ਵੀ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਢਦੇ ਨੇ ਉੱਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘੱਟ ਗਈ ਆ ਲੋਕੀ ਡਰਦੇ ਆਉਂਦੇ ਹੀ ਨਹੀਂ ਗੇ ਉੱਥੇ।